ਅਸੀਂ ਚੱਲੇ ਹਾਂ ਜਾਂ ਜਾਪਲਿੰਗ ਦੇ ਸਕੂਲ ਪੀਟੀਐਮ ਤੇ ਜਾਪਲਿੰਗ ਦੇ ਸਕੂਲ ਦੇ ਪੀਟੀਐਮ ਪੇਰੈਂਟਸ ਟੀਚਰ ਮੀਟਿੰਗ ਅੱਜ ਠੰਡ ਬਹੁਤ ਆ ਭਾਈ ਮਾੜੀ ਮਾੜੀ ਜੀ ਧੁੱਪ ਲੱਗਦੀ ਪਈ ਆ ਨਿਕਲੀ ਮਾੜੀ ਜੀ ਧੁੱਪ ਹੈ ਨਾ ਹਾਂ ਹਾਲ ਤੇ ਦੋ ਤਿੰਨ ਦਿਨ ਤੇ ਬਾਹਰ ਹੀ ਠੰਡ ਪਈ ਆ ਹਾਂਜੀ कौन सी इधर एक है सारे हाडे ना जंगल ही जंगल आ घेरे घेरे ये चल तो सारे घेरे घेरे जंगल गावं जंगली गावं केड़ियां होंदियां की नाल नील गावं नील गावं जंगली गावं सूर मोर आदि पंछी इत्थे रहिंदे ने वर्ड इज अ जंगल यू एड अ फाइट और रन फॉरएवर हाँ एक कंबीर द स्कूल है टीचर्स दे घर ने स्कूल दे विच टीचर्स दे घर भी बनाए हुए ने ਚਲਾਈ ਜਾਂਦਾ ਹੈ ਇਹ ਵੀ ਜਲਦੀ ਛੱਟ ਗਿਆ ਤਾਂ ਮਾਰ ਲਈਏ ਹਾਂ ਇਸ ਦਾ ਰੂਲ ਆਫ ਗਵਰਨਮੈਂਟ ਤੇ ਕੈਮਰੇ ਲੱਗੇ ਹੁੰਦੇ ਆ ਫੋਟੋ ਲਾ ਦੇਣਾ ਹੁੰਦਾ ਨਹੀਂ ਤੈਨੂੰ ਸੱਤਾ ਡਾਡਾ ਸਾਡੇ ਮੂੰਹ ਤੋਂ ਉੱਧਰ ਨੂੰ ਨਾ ਉਹ ਪਿੱਛੇ ਗੱਡੀ ਆ ਗਈ ਤੈਨੂੰ ਕੀ ਕਹਿੰਦੀ ਆ ਗਈ इधर इधर उस पास से का तो खिलाड़ दिया मॉडल बने बना के बच्चे ने लो जी ਆਪਾਂ ਜਾਪਲਿਨ ਦੇ ਟੀਚਰ ਦੇ ਨਾਲ ਮੀਟਿੰਗ ਅਟੈਂਡ ਕਰ ਲਈਏ ਤੇ ਕੁਝ ਗੱਲਾਂ ਬਾਤਾਂ ਕੀਤੀਆਂ ਮੈਮ ਦੇ ਨਾਲ ਪੀਟੀਐਮ 'ਚ ਕੁਝ ਖਾਸ ਨਹੀਂ ਸੀ ਚਲੋ ਵੈਸੇ ਹੀ ਬੁਲਾਇਆ ਸੀ ਉਹਨਾਂ ਨੇ ਤੇ ਵੈਸੇ ਵਧੀਆ ਉਹਨਾਂ ਨੇ ਕਿਹਾ ਵੀ ਜਾਪਲਿਨ ਕੰਮ ਆਪਣਾ ਕਰ ਲੈਂਦੀ ਸਭ ਕੁਝ ਠੀਕ ਆ ਤੇ ਟੀਚਰ ਦਾ ਸੁਭਾਅ ਬਹੁਤ ਹੀ ਵਧੀਆ ਹੈ ਨੇਚਰ ਮੈਡਮ ਦਾ ਬਹੁਤ ਹੀ ਵਧੀਆ ਸੀਗਾ ਨੇਚਰ ਉਹਨਾਂ ਦਾ ਬਣਾ ਲਈ ਸੀ ਉਹਦੀ ਹਾਂ ਚੱਕ ਮੰਮਾ ਹਾਂ ਹੈਲੋ ਫਰੈਂਡਸ ਉਹ ਸਾਹਮਣੇ ਏਕਮ ਦਾ ਸਕੂਲ ਹੈ ਤੇ ਸਾਹਮਣੇ ਹੀ ਮੇਰਾ ਸਕੂਲ ਹੈ ਅਸੀਂ ਨਿਕਲ ਗਏ ਸੀ ਸਕੂਲੋਂ ਤੇ ਮਤਲਬ ਗੱਲ ਕਰ ਲਈ ਸੀ ਮੈਮ ਨਾਲ ਬਣਵਾਈ ਜਾਣਾ ਜਾਣਾ ਹੀ ਕੀ ਸਾਈਕਲ ਨਾਲ ਇਧਰੋਂ ਦੀ ਆ ਕੇ ਸਰਕਲ ਘੁਮਾ ਕੇ ਨਹੀਂ ਆਇਆ ਉਤੋਂ ਦੀ ਹਾਂ ਹਾਂ
ਯੂਟੀਐਮਸੀ ਤੇਰੀ ਅੱਜ ਕੋਈ ਕੰਮ ਨਹੀਂ ਕਰਨੀ ਹੈ ਹੀ ਵੀ ਕੋਈ ਇਗਜ਼ਾਮ ਹੋਈ ਜਿਹਦਾ ਨਾ ਰਿਜ਼ਲਟ ਦੇਣਾ ਸੀ ਜਾਂ ਕੁਛ ਹੋਇਆ ਸੀ ਕੱਖ ਨਹੀਂ ਕੰਮ ਹੈਗਾ ਮੈਂ ਵੀ ਵਿਹਲੇ ਜਾ ਕੇ ਇੱਥੇ ਸੈਨ ਕਰਕੇ ਤਾਂ ਆ ਗਈ ਹਾਂ ਕੋਈ ਬੱਚੇ ਤਾਂ ਆਏ ਨਹੀਂ ਹੈਂ ਕੋਈ ਬੱਚੇ ਕੋਈ ਆਪਾਂ ਫਸਟ ਆਪਾਂ ਹੀ ਗਏ ਹਾਂ ਅੱਜ ਕੋਈ ਕਿਸੇ ਦਾ ਪੇਰੈਂਟਸ ਨਹੀਂ ਆਏ ਹੈਂ ਆਉਣਾ ਕਿ ਲੋਕਾਂ ਨੇ ਅੱਜ ਥੋੜ੍ਹੇ ਦਿਨ ਪਹਿਲਾਂ 10 ਦਿਨ ਪਹਿਲਾਂ ਤਾਂ ਕੀਤੀ ਜਦੋਂ ਆਪਾਂ ਗਏ ਸੀ ਛੁੱਟੀਆਂ ਲਈਆਂ ਸੀ ਉਦੋਂ ਵੀ ਸੀਗਾ ਪੀ ਟੀ ਐਮ ਦਾ ਮੈਸੇਜ ਆਇਆ ਐਡੀ ਛੇਤੀ ਫਿਰ ਰੱਖ ਲਈ ਕੋਈ ਗੱਲ ਨਹੀਂ ਬਾਤ ਨਹੀਂ ਐਵੇਂ ਕਮ ਸੇ ਕਮ ਮਹੀਨਾ ਹੈ ਕਿ ਤਾਂ ਪਵੇ ਨਾ ਵਿੱਚ ਪੀ ਟੀ ਐਮ ਤਾਂ ਮਹੀਨਾ ਨਹੀਂ ਪੈਣਾ ਫਿਰ ਪੀ ਟੀ ਐਮ ਰੱਖ ਲਈ ਇੱਧਰੋਂ ਤਾਂ ਲੈ ਲਈਏ ਕੱਚੇ ਰਸਤੇ ਸਾਨੂੰ ਆਹੋ ਡਿੱਗਣੇ ਅੱਗੇ ਮੈਂ ਵਾਧੂ ਵਾਰੀ ਡਿੱਗੀ ਹਾਂ ਇੱਧਰੋਂ ਵੀ ਆ ਗਏ ਅਤੇ ਹੋਰ ਡਿੱਗਦੀ ਹੁੰਦੀ ਫਿਰ ਬੈਗ ਡਿੱਗ ਜਾਂਦਾ ਮੇਰਾ ਰਿਪੇਅਰ ਹੋਂਦੇ ਉਹ ਕੌਣ ਸੀ ਨਾਲੇ ਮੰਮਾ ਉਹ ਕੌਣ ਸੀ ਜੋ ਤੁਹਾਨੂੰ ਮਿਲੀ ਸੀ ਉੱਥੇ ਮੈਡਮ ਹੀ ਆਪਣੀ ਜੇਸੀ ਜੋ ਜੇਸੀ ਮੈਡਮ ਸੀ ਉਹ ਵੀ ਇੱਥੇ ਪੜ੍ਹਦੀ ਉਹ ਨਹੀਂ ਪੜ੍ਹਦੀ ਆ ਜਵਾਕ ਹੀ ਉਹ ਵੀ ਇੱਥੇ ਪੜ੍ਹਦੀ